ਤਾਂ 2 ਮਿੰਟਾਂ ਤੋਂ ਘੱਟ ਹੀ ਪਹਿਲਾਂ। ਹਾਂ ਸੋ ਗੋਲ ਅੱਗੇ ਕਰ ਚੁੱਕੇ ਨੇ ਇੱਥੇ ਹਰਿਕੇਨਸ। ਉਹ ਸੀ ਮਾਈਕਲ ਬੰਟਿੰਗ ਦਾ ਗੋਲ। ਹੁਣ ਆ ਗਏ ਇੱਥੇ ਹਰਿਕੇਨਸ। ਸਵੈਚਨਿਕੋਵ ਪਾਲੇ ਪਾਸੇ ਤੇ ਕਰ ਗਏ ਗੋਲ। ਸੈਥ ਜਾਰਵਿਸ ਨੇ ਲੀਡ ਵਧਾ ਦਿੱਤੀ। ਇੱਕ ਹੋਰ ਪਾਵਰ ਪਲੇ ਗੋਲ। ਨੌਜਵਾਨ ਕਰ ਗਿਆ ਗੋਲ। ਸੈਥ ਜਾਰਵਿਸ 13ਵਾਂ ਗੋਲ ਤੇ ਇੱਕ ਹੋਰ ਪਾਵਰ ਪਲੇ ਗੋਲ। ਪਰ ਮੰਤਾਰ ਮੈਂ ਦੇਖਣਾ ਸਵੈਚਨਿਕੋਵ ਥੋੜ੍ਹਾ ਅੱਗੇ ਸੀਗਾ ਤੇ ਜੇਕਰ ਚੈਲੰਜ ਕੀਤਾ ਮੈਂ ਹੈਰਾਨ ਨਹੀਂ ਹੋਣਾ। ਤੁਸੀਂ ਦੇਖ ਲਓ ਔਨ ਸਾਈਡ ਹੋਣਗੇ। ਮਕੇਵ ਦੀ ਕੱਢਣ ਦੀ ਕੋਸ਼ਿਸ਼। ਹੁਣ ਆ ਗਏ ਕਿੱਥੇ ਆ ਸਵੈਚਨਿਕੋਵ। ਇੱਥੋਂ ਤਾਂ ਨਹੀਂ ਪਤਾ ਲੱਗਣਾ ਪਰ ਇੱਕ ਗੱਲ ਪੱਕੀ ਹੈ ਸਵੈਚਨਿਕੋਵ ਬਹੁਤ ਹੀ ਸ਼ਾਨਦਾਰ ਪਾਸ। ਪੱਟਦੀ ਹੋਈ ਪੱਕ ਐਨ ਟਾਈਮ ਸਿਰ ਡਿੱਗੀ ਖੇਡ ਮੈਦਾਨ ਤੇ ਸੈਥ ਜਾਰਵਿਸ ਐਨ ਪਰਫੈਕਟ ਟਾਈਮਿੰਗ ਸੀਗੀ ਜਦੋਂ ਉਹਨੇ ਹਾਕੀ ਲਾਈ ਤੇ ਬੀਟ ਕਰ ਗਿਆ ਇੱਥੇ ਮਾਰਟਨ ਜੋਨਸ ਨੂੰ।